ਇੱਕ ਗਜ਼ਲ ਦੇ ਕੋਈ ਸ਼ੇਰ ਹਾਜ਼ਰ ਨੇ ਕਿ ਪਟਕਦਿਆਂ ਦਾ ਸਫ਼ਰ ਕਦੇ ਵੀ ਬਣਦਾ ਨਾ ਇਤਿਹਾਸ ਤੇ ਵਰਕੇ ਹਰ ਇੱਕ ਬੀਜ ਬਿਰਖ ਨਹੀਂ ਬਣਦਾ ਕਹਿਣ ਸਿਆਣੇ ਇਸੇ ਕਰਕੇ ਸਹਿਜ ਸਮਰਪਣ ਸੋਚ ਸਿੱਧਕ ਤੇ ਸੱਚਾ ਮਾਰਗ ਜਿੱਤ ਦੀ ਪੌੜੀ ਮੰਜ਼ਲ ਦਾ ਸਰਨਾਵਾ ਲੈ ਕੇ ਤੁਰ ਪਈਏ ਜੇ ਨਿਸ਼ਚਾ ਕਰਕੇ ਥਾਲੀ ਵਿਛਲੇ ਪਾਣੀ ਵਾਂਗੂ ਮਨਵਾ ਡਗਮਗ ਡੋਲ ਰਿਹਾ ਹੈ ਅਜਬ ਖਲਬਲੀ ਸਾਹਾਂ ਅੰਦਰ ਤੜਕਸਾਰ ਤੋਂ ਅੱਖ ਪਈ ਫਰਕੇ ਅੰਬਰੋਂ ਪਾਰ ਉਡਾਰੀਆਂ ਵਾਲੇ ਬਾਸ ਜਦੋਂ ਤੋਂ ਚੂਰੀ ਗਿੱਜੇ ਰਿੰਗਣ ਹਾਰੀ ਜ਼ਿੰਦਗੀ ਹੋਈ ਸਰਕ ਸਰਕ ਅੱਗੇ ਨੂੰ ਸਰਕੇ ਹੰਜ ਤੇ ਹੋ ਕੇ ਹਿਕੜੀ ਅੰਦਰ ਆਇਆ ਸੁਪਨ ਸਲਾਬੇ ਜਾਂਦੇ ਮੈਨੂੰ ਫੇਰ ਮਿਲੀ ਨਾ ਭਲੀਏ ਅੱਜ ਦੇ ਵਾਂਗੂ ਅੱਖੀਆਂ ਭਰ ਕੇ ਤਨ ਦੀ ਮਿੱਟੀ ਘੁੰਮਦੀ ਫਿਰਦੀ ਪਿਓ ਦਾਦੇ ਪੜਦਾਦੇ ਬਣ ਕੇ ਇਹ ਗੱਲ ਮਹਿੰਗੀ ਚੇਤੇ ਰੱਖਿਓ ਪਰਤੇ ਕੌਣ ਜ਼ਮੀਰੋ ਮਰ ਕੇ ਤਨ ਦੌਲਤ ਤੇ ਅੰਨੀ ਤਾਕਤ ਸਭ ਨੂੰ ਅੰਨਾ ਕਰ ਦਿੰਦੀ ਹੈ ਸੋਨ ਮਿਰਗ ਦੇ ਸਗਲ ਸ਼ਿਕਾਰੀ ਇਸੇ ਹੀ ਦਲਦਲ ਵਿੱਚ ਗਰ ਕੇ ਪਟਕਦਿਆਂ ਦਾ ਸਫਰ ਕਦੇ ਵੀ ਬਣਦਾ ਨਾ ਇਤਿਹਾਸ ਦੇ ਵਰਕੇ ਹਰ ਇੱਕ ਬੀਜ ਬਿਰਖ ਨਹੀਂ ਬਣਦਾ ਕਹਿਣ ਸਿਆਣੇ ਇਸੇ ਕਰਕੇ ਸਹਿਜ ਸਮਰਪਣ ਸੋਚ ਸਦਕ ਤੇ ਸੱਚਾ ਮਾਰਗ ਜਿਤ ਦੀ ਪੌੜੀ ਮੰਜ਼ਲ ਦਾ ਸਰਨਾਵਾ ਲੈ ਕੇ ਤੁਰ ਪਈਏ ਜੇ ਨਿਸ਼ਚੈ ਕਰਕੇ ਤੰਦੌਲਤ ਤੇ ਅੰਨੀ ਤਾਕਤ ਸਭ ਨੂੰ ਅੰਨਾ ਕਰ ਦਿੰਦੀ ਹੈ ਸੋਨ ਮਿਰਗ ਦੇ ਸਗਲ ਸ਼ਿਕਾਰੀ ਇਸੇ ਹੀ ਦਲਦਲ ਵਿੱਚ ਗਿਰ ਕੇ ਬਹੁਤ ਬਹੁਤ ਧੰਨਵਾਦ ਤੁਹਾਡਾ ਆਪਣਾ ਗੁਰਭਜਨ ਕੇਲ